ਸਤਿ ਸ਼੍ਰੀ ਅਕਾਲ। ਨਾਰਥ ਅਮਰੀਕਾ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਿੰਦਰ ਸਿੰਘ। ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਨੇ ਸਟੇਟ ਆਫ ਦੀ ਯੂਨੀਅਨ ਸੰਬੋਧਨ ਦੇ ਵਿੱਚ ਟਰੰਪ ਉੱਤੇ ਸਾਧੇ ਨਿਸ਼ਾਨੇ। ਡੋਨਾਲਡ ਟਰੰਪ ਨੂੰ ਲੋਕਤੰਤਰ ਦੇ ਲਈ ਦੱਸਿਆ ਖਤਰਨਾਕ। ਸਵੀਡਨ ਬਣਿਆ ਨਾਟੋ ਦਾ 32ਵਾਂ ਮੈਂਬਰ ਦੇਸ਼। ਅਮਰੀਕੀ ਵਿਦੇਸ਼ ਮੰਤਰੀ ਐਂਟਨੀ ਬਲਿੰਕਨ ਦੇ ਵੱਲੋਂ ਕੀਤਾ ਗਿਆ ਐਲਾਨ। ਇਸ ਮਗਰੋਂ ਹੁਣ ਰੂਸ ਦੇ ਨਾਲ ਵੱਧ ਸਕਦਾ ਹੈ ਤਣਾਅ। ਅਮਰੀਕਾ ਦੇ ਵਿੱਚ ਵਾਪਰਿਆ ਭਿਆਨਕ ਸੜਕ ਹਾਦਸਾ। ਟਰਾਲੇ ਦੀ ਟੱਕਰ ਦੌਰਾਨ ਹੁਸ਼ਿਆਰਪੁਰ ਦੇ ਹਲਕਾ ਦਸੂਹਾ ਦੇ ਇੱਕੋ ਪਿੰਡ ਦੇ 2 ਨੌਜਵਾਨਾਂ ਦੀ ਹੋਈ ਮੌਤ। ਕੈਨੇਡਾ ਦੇ ਵਿੱਚ ਕਿਸਾਨਾਂ ਦੇ ਹੱਕ ਦੇ ਵਿੱਚ ਜ਼ੋਰਦਾਰ ਨਾਅਰੇਬਾਜ਼ੀ। ਬੈਂਪਟਨ ਦੇ ਸਕੂਲ ਦੇ ਵਿਦਿਆਰਥੀਆਂ ਅਤੇ ਪੰਜਾਬੀਆਂ ਨੇ ਕੇਂਦਰ ਸਰਕਾਰ ਉੱਤੇ ਕੱਢੀ ਭੜਾਸ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਨੇ ਸਟੇਟ ਆਫ ਦੀ ਯੂਨੀਅਨ ਸਪੀਚ ਦੇ ਵਿੱਚ ਡੋਨਾਲਡ ਟਰੰਪ ਉੱਤੇ ਤਿੱਖਾ ਹਮਲਾ ਕੀਤਾ ਤੇ ਚੇਤਾਵਨੀ ਦਿੱਤੀ ਹੈ ਕਿ ਅਮਰੀਕਾ ਦੇ ਵਿੱਚ ਲੋਕਤੰਤਰ ਖਤਰੇ ਵਿੱਚ ਹੈ। ਆਪਣੇ ਸੰਬੋਧਨ ਦੀ ਸ਼ੁਰੂਆਤ ਵਿੱਚ ਬਾਈਡਨ ਨੇ ਕਿਹਾ ਹੈ ਕਿ ਮੈਂ ਕਾਂਗਰਸ ਅਤੇ ਅਮਰੀਕੀ ਲੋਕਾਂ ਨੂੰ ਖਤਰੇ ਬਾਰੇ ਸੁਚੇਤ ਕਰਨਾ ਚਾਹੁੰਦਾ ਹਾਂ। ਜੋ ਬਾਈਡਨ ਨੇ ਟਰੰਪ ਉੱਤੇ ਪੁਤਿਨ ਦੇ ਅੱਗੇ ਝੁਕਣ ਦਾ ਦੋਸ਼ ਲਗਾਇਆ ਅਤੇ ਜੋਸ਼ ਦੇ ਨਾਲ ਕਿਹਾ ਹੈ ਕਿ ਮੈਂ ਨਹੀਂ ਝੁਕਾਂਗਾ। ਹਾਲਾਂਕਿ ਬਾਈਡਨ ਨੇ ਟਰੰਪ ਦਾ ਨਾਮ ਨਹੀਂ ਲਿਆ, ਪਰ ਉਹਨਾਂ ਨੂੰ ਸਾਬਕਾ ਰਾਸ਼ਟਰਪਤੀ ਅਤੇ ਸਾਬਕਾ ਰਿਪਬਲਿਕਨ ਪ੍ਰਧਾਨ ਦੱਸ ਕੇ ਬਾਈਡਨ ਨੇ ਸਪਸ਼ਟ ਕੀਤਾ ਹੈ ਕਿ ਉਹ ਸਿਰਫ ਟਰੰਪ ਬਾਰੇ ਗੱਲ ਕਰ ਰਹੇ ਨੇ। ਦੱਸਦੀ ਹੈ ਕਿ ਬਾਈਡਨ ਦਾ ਸੰਬੋਧਨ ਉਹਨਾਂ ਦੇ ਸਭ ਤੋਂ ਮਹੱਤਵਪੂਰਨ ਰਾਜਨੀਤਿਕ ਭਾਸ਼ਣਾਂ ਵਿੱਚੋਂ ਇੱਕ ਸੀ ਅਤੇ ਇਸ ਦੇ ਨਾਲ ਬਾਈਡਨ ਨੇ ਉਹਨਾਂ ਖਦਸ਼ਿਆਂ ਨੂੰ ਵੀ ਖਤਮ ਕਰ ਦਿੱਤਾ ਜਿਸ ਦੇ ਵਿੱਚ ਬਾਈਡਨ ਦੀ ਵੱਧਦੀ ਉਮਰ ਅਤੇ ਉਸ ਦੀ ਮਾਨਸਿਕ ਸਮਰੱਥਾ ਨੂੰ ਲੈ ਕੇ ਸਵਾਲ ਉਠਾਏ ਜਾ ਰਹੇ ਸਨ। ਅਮਰੀਕਾ ਦੇ ਵਿੱਚ ਹੋ ਰਹੀਆਂ ਪ੍ਰਾਇਮਰੀ ਚੋਣਾਂ ਦੇ ਨਤੀਜਿਆਂ ਤੋਂ ਸਪਸ਼ਟ ਹੈ ਕਿ ਨਵੰਬਰ ਦੇ ਵਿੱਚ ਹੋਣ ਵਾਲੀਆਂ ਰਾਸ਼ਟਰਪਤੀ ਚੋਣਾਂ ਵਿੱਚ ਬਾਈਡਨ ਦਾ ਟਰੰਪ ਦੇ ਨਾਲ ਮੁਕਾਬਲਾ ਹੋਣਾ ਤੈਅ ਹੈ। Now it's we who face an unprecedented moment in the history of the Union. And yes, my purpose tonight is to wake up the Congress and alert the American people that this is no ordinary moment either. Not since President Lincoln and the Civil War have freedom and democracy been under assault at home as they are today. What makes our moment rare is that freedom and democracy are under attack both at home and overseas at the very same time. Overseas, Putin of Russia is on the march, invading Ukraine and sowing chaos throughout Europe and beyond. If anybody in this room thinks Putin will stop at Ukraine, I assure you he will not. That is all Ukraine is asking. They're not asking for American soldiers. In fact, there are no American soldiers at war in Ukraine, and I'm determined to keep it that way. But now, assistance to Ukraine is being blocked by those who want to walk away from our world leadership. It wasn't long ago when a Republican president named Ronald Reagan thundered, "Mr. Gorbachev, tear down this wall." Now my predecessor, a former Republican president, tells Putin, quote, "Do whatever the hell you want." That's a quote. A former president actually said that, bowing down to a Russian leader. I think it's outrageous, it's dangerous, and it's unacceptable. The military alliance of democratic nations, created after World War II, to prevent war and keep the peace. And today, we've made NATO stronger than ever. We welcomed Finland to the alliance last year. And just this morning, ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਰਾਸ਼ਟਰਪਤੀ ਬਾਈਡਨ ਦੇ ਸੰਭਾਵਿਤ ਸਟੇਟ ਆਫ ਦੀ ਯੂਨੀਅਨ ਸੰਬੋਧਨ ਨੂੰ ਲੈ ਕੇ ਬਾਈਡਨ ਉੱਤੇ ਤਿੱਖਾ ਸ਼ਬਦੀ ਹਮਲਾ ਕੀਤਾ। ਬਾਈਡਨ ਦੀ ਇਮੀਗ੍ਰੇਸ਼ਨ ਅਤੇ ਆਰਥਿਕ ਨੀਤੀਆਂ ਦੀ ਨਿੰਦਿਆ ਕੀਤੀ ਤੇ ਕਿਹਾ ਹੈ ਕਿ ਬਾਈਡਨ ਦੇ ਕਾਰਨ ਹੀ ਸਾਡੀਆਂ ਇਮੀਗ੍ਰੇਸ਼ਨ ਸਿਸਟਮ ਖਰਾਬ ਹੁੰਦਾ ਜਾ ਰਿਹਾ ਹੈ। ਟਰੰਪ ਨੇ ਬਾਈਡਨ ਦੀ ਸਰਹੱਦ ਦੇ ਪ੍ਰਬੰਧ ਨੂੰ ਲੈ ਕੇ ਆਲੋਚਨਾ ਕੀਤੀ ਤੇ ਦਲੀਲ ਦਿੱਤੀ ਹੈ ਕਿ ਅਮਰੀਕਾ ਦੇ ਕੋਲ ਇਤਿਹਾਸ ਦੀ ਸਭ ਤੋਂ ਅਸੁਰੱਖਿਅਤ ਸਰਹੱਦ ਹੈ।
ਜ਼ਿਕਰਯੋਗ ਹੈ ਕਿ ਲੰਮੇ ਸਮੇਂ ਤੋਂ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਪ੍ਰਵਾਸ ਦੀ ਗਿਣਤੀ ਤੇਜ਼ੀ ਨਾਲ ਵਧ ਰਹੀ ਹੈ। ਸਰਹੱਦ ਪਾਰ ਕਰਨ ਦੀ ਕੋਸ਼ਿਸ਼ ਕਰਨ ਵਾਲਿਆਂ ਵਿੱਚ ਏਸ਼ੀਆ ਅਤੇ ਦੱਖਣੀ ਅਮਰੀਕਾ ਦੇ ਦਰਜਨਾਂ ਦੇਸ਼ਾਂ ਦੇ ਲੋਕ ਸ਼ਾਮਲ ਹਨ। For the horrific devastation he and his party have created, all the while they continue the very policies that are causing this horror show to go. We cannot take it any longer as a country. Joe Biden's sad excuse for a State of the Union address aside, here are the facts. When I left office, we gave Joe Biden the most secure border in U.S. history. We gave him remain in Mexico, very tough to get, but I got it. Safe third agreements, the asylum ban, Title 42, 571 miles of border wall, rapid deportations, and much more. We had the safest border in the history of our country. As soon as he got in, Crooked Joe and his radical left lunatics deliberately dismantled each and every one of those policies that were so good, that gave us this best border. According to Tom Homan, according to Brandon Judd, the top people, they said it was the single best border we've ever had in recorded history. What's happened now is a horror show. The country, our country, is being laughed at all over the world. Over the past 3 years, Biden has actively aided and abetted the importation of millions and millions of illegal alien migrants and resettled them into your communities. At any time during the past 3 years, crooked Joe Biden, and he is crooked as you can be and the most incompetent president we've ever had, could have called off the invasion. But to this day, he is keeping the hordes of illegal migrants and illegal aliens pouring into the country. By the time his term is up, we could have close to 20 million people in our country. And we have no idea from where they come. We have no idea who they are. They have no identification. Many come from mental institutions. Many come from prisons. They're terrorists. We have a calamity the likes of which we've never seen before. ਅੱਜ ਸਵੀਡਨ ਨਾਟੋ ਦਾ 32ਵਾਂ ਮੈਂਬਰ ਦੇਸ਼ ਬਣ ਚੁੱਕਿਆ ਹੈ। ਇਸ ਦੇ ਨਾਲ ਲਗਭਗ 2 ਦਹਾਕਿਆਂ ਤੱਕ ਗੈਰ ਗੱਠਜੋੜ ਵਾਲਾ ਸਵੀਡਨ ਨਾਟੋ ਸਮੂਹ ਦੇ ਵਿੱਚ ਸ਼ਾਮਲ ਹੋ ਚੁੱਕਿਆ ਹੈ। ਸਵੀਡਨ ਦੇ ਪ੍ਰਧਾਨ ਮੰਤਰੀ ਉਲਫ ਕ੍ਰਿਸਟਰਸਨ ਨੇ ਦੇਸ਼ ਦੇ ਨਾਟੋ ਦੇ ਵਿੱਚ ਸ਼ਾਮਲ ਹੋਣ ਨੂੰ ਆਜ਼ਾਦੀ ਦੀ ਜਿੱਤ ਦੱਸਿਆ। ਸਵੀਡਨ ਦੇ ਨਾਟੋ ਦੇ ਵਿੱਚ ਸ਼ਾਮਲ ਹੋਣ ਉੱਤੇ ਵਿਦੇਸ਼ ਮੰਤਰੀ ਐਂਟਨੀ ਬਲਿੰਕਨ ਨੇ ਕਿਹਾ ਹੈ ਕਿ ਇਹ ਇੱਕ ਇਤਿਹਾਸਿਕ ਦਿਨ ਹੈ। ਸਵੀਡਨ ਨੂੰ ਹੁਣ ਨਾਟੋ ਦੇ ਵਿੱਚ ਸਹੀ ਥਾਂ ਮਿਲੇਗੀ ਅਤੇ ਨਾਟੋ ਦੀਆਂ ਨੀਤੀਆਂ ਅਤੇ ਫੈਸਲਿਆਂ ਦੇ ਵਿੱਚ ਵੀ ਇਸ ਦੇ ਵਿਚਾਰਾਂ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇਗਾ। ਉਨ੍ਹਾਂ ਕਿਹਾ ਹੈ ਕਿ 200 ਸਾਲਾਂ ਤੋਂ ਵੱਧ ਸਮੇਂ ਤੱਕ ਗੈਰ ਗਠਬੰਧਨ ਰਹਿਣ ਤੋਂ ਬਾਅਦ ਸਵੀਡਨ ਨੂੰ ਵੀ ਹੁਣ ਧਾਰਾ 5 ਤਹਿਤ ਸੁਰੱਖਿਆ ਦੀ ਗਾਰੰਟੀ ਮਿਲੇਗੀ। ਦੱਸ ਦਈਏ ਕਿ ਸਵੀਡਨ ਦੇ ਨਾਟੋ ਦਾ ਮੈਂਬਰ ਬਣਨ ਤੋਂ ਬਾਅਦ ਬਰਸੇਲ ਸਥਿਤ ਨਾਟੋ ਹੈੱਡਕੁਆਰਟਰ ਦੇ ਬਾਹਰ ਵੀ ਇਸ ਦਾ ਝੰਡਾ ਦਿਖਾਈ ਦੇਣਾ ਸ਼ੁਰੂ ਹੋ ਜਾਵੇਗਾ। This is a historic moment for Sweden. It's historic for our alliance. It's historic for the transatlantic relationship. Our NATO alliance, our defensive alliance, is now stronger and larger than it's ever been. But I think if you step back and think of where we were 3 years ago, none of this was foreordained, and in fact, none of this was foreseeable. Sweden had a 200-year-old policy of non-alignment. And before Putin's re-invasion of Ukraine in February 2022, if you looked at the polling, less than 1/3 of Swedes supported joining NATO. This was part and parcel of Sweden's history. And then everything changed. After the invasion, 3/4 of the Swedish people made clear their desire to join. Swedes realized something very profound, that if Putin was willing to try to erase one neighbor from the map, then he might well not stop there. And if he was allowed to proceed with impunity, not only would his aggression potentially continue, but would-be aggressors everywhere would get the message that it was open season. And so the Swedish people stood up not only for their own country, but stood up to the common responsibility that we share
to try to make sure that the very foundations of the international system that we all rely on to have peace, to have security, to have opportunity, when they were challenged, we were there to defend them. Sweden was there to defend them. And I think what this tells us even more profoundly is the reaffirmation of Sweden's democratic character. Change driven by its people, by its citizens. ਹੁਸ਼ਿਆਰਪੁਰ ਦੇ ਹਲਕਾ ਦਸੂਹਾ ਦੇ ਇੱਕੋ ਪਿੰਡ ਦੇ ਦੋ ਨੌਜਵਾਨਾਂ ਦੀ ਅਮਰੀਕਾ ਦੇ ਵਿੱਚ ਮੌਤ ਹੋ ਗਈ ਹੈ। ਮ੍ਰਿਤਕ ਨੌਜਵਾਨਾਂ ਦੀ ਪਹਿਚਾਣ 23 ਸਾਲਾ ਸੁਖਜਿੰਦਰ ਸਿੰਘ ਅਤੇ ਸਿਮਰਨਜੀਤ ਸਿੰਘ ਵਾਸੀ ਪਿੰਡ ਟੇਰਕੀਆਣਾ ਵਜੋਂ ਹੋਈ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਦੋਵੇਂ 2 ਸਾਲ ਪਹਿਲਾਂ ਰੋਜ਼ੀ ਰੋਟੀ ਕਮਾਉਣ ਦੇ ਲਈ ਅਮਰੀਕਾ ਗਏ ਸਨ। ਇਹ ਦੋਵੇਂ ਨੌਜਵਾਨ ਅਮਰੀਕਾ ਦੇ ਵਿੱਚ ਇਕੱਠੇ ਟਰਾਲਾ ਚਲਾਉਂਦੇ ਸਨ। ਹਾਲ ਹੀ ਦੇ ਵਿੱਚ ਦੋਵੇਂ ਨੌਜਵਾਨ ਕੈਲੀਫੋਰਨੀਆ ਤੋਂ ਨਿਊ ਮੈਕਸੀਕੋ ਜਾ ਰਹੇ ਸੀ। ਜਦੋਂ ਇਹ ਦੋਵੇਂ ਨੌਜਵਾਨ ਹਾਈਵੇ ਨੰਬਰ 144 ਉੱਤੇ ਪਹੁੰਚੇ ਤਾਂ ਉਹਨਾਂ ਨੂੰ ਗਲਤ ਸਾਈਡ ਤੋਂ ਆ ਰਹੇ ਟਰਾਲੇ ਨੇ ਟੱਕਰ ਮਾਰ ਦਿੱਤੀ। ਇਹ ਹਾਦਸਾ ਇੰਨਾ ਭਿਆਨਕ ਸੀ ਕਿ ਕਰੀਬ 6 ਘੰਟੇ ਦੀ ਕੋਸ਼ਿਸ਼ ਤੋਂ ਬਾਅਦ ਇਹਨਾਂ ਨੂੰ ਬਾਹਰ ਕੱਢਿਆ ਜਾ ਸਕਿਆ ਅਤੇ ਇਹਨਾਂ ਦੋਵਾਂ ਨੌਜਵਾਨਾਂ ਦੀ ਮੌਕੇ ਉੱਤੇ ਹੀ ਮੌਤ ਹੋ ਗਈ। ਖਬਰ ਸੁਣਦਿਆਂ ਹੀ ਪਰਿਵਾਰ ਦੇ ਵਿੱਚ ਚੀਕ ਚਿਹਾੜਾ ਮਚ ਗਿਆ। ਪਰਿਵਾਰਾਂ ਦੇ ਵੱਲੋਂ ਆਪਣੇ ਪੁੱਤਰਾਂ ਦੀ ਮ੍ਰਿਤਕ ਦੇਹ ਪੰਜਾਬ ਲਿਆਉਣ ਦੇ ਲਈ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਹੈ ਤਾਂ ਜੋ ਉਹ ਆਪਣੇ ਪੁੱਤਰਾਂ ਦਾ ਅੰਤਿਮ ਸੰਸਕਾਰ ਕਰ ਸਕਣ। ਰਾਤ ਫਿਰ 8 ਵਜੇ ਤੋਂ ਬਾਅਦ ਫਿਰ ਉਹ ਕਹਿੰਦੇ ਸੀ ਪੂਰਾ ਹੋ ਗਿਆ ਜਦੋਂ ਫੋਨ ਲਾਏ। ਹਾਂਜੀ, ਤੁਹਾਡੀ ਲਾਸਟ ਟਾਈਮ ਕਦੋਂ ਗੱਲਬਾਤ ਹੋਈ ਸੀ ਆਪਣੇ ਬੇਟੇ ਨਾਲ? ਪਹਿਲਾਂ ਸਵੇਰੇ ਹੋਈ ਸੀ 10 ਵਜੇ ਨਾਲ। ਕੀ ਗੱਲਬਾਤ ਕੀਤੀ? ਕਹਿੰਦੇ ਡੈਡੀ ਪੈਸੇ ਪੂਸੇ ਦੀ ਲੋੜ, ਤੁਹਾਡੇ ਅਕਾਊਂਟ 'ਚ ਪੈਸੇ ਹੈਗੇ। ਕਿੰਨਾ ਕੁ ਸਮਾਂ ਹੋਇਆ ਉੱਥੇ ਗਏ ਨੂੰ? ਕੀ ਕੰਮ ਕਰਦੇ ਸੀ ਉੱਥੇ? 2 ਸਾਲ ਹੋਏ ਗਏ ਨੂੰ। 2 ਸਾਲ? 2 ਸਾਲਾਂ ਦੀ ਗਏ ਹੋਏ ਟਰਾਲਾ ਚਲਾਉਂਦੇ। ਬੜੀ ਦੁਖਦਾਈ ਖਬਰ ਹੈ। ਕੀ ਹਾਂਜੀ। ਚਾਹੋਗੇ ਸਰਕਾਰ ਨੂੰ? ਹਾਂਜੀ, ਹੁਣ ਸਾਡੀ ਉਹ ਮਿਲ ਜੇ ਗੱਡੀ ਡੈਡ ਬੋਡੀ ਜਿਹੜੀ ਇੱਥੇ ਪਹੁੰਚੇ ਤਾਂ ਵਧੀਆ ਗੱਲ ਹੈ। ਪੰਜਾਬ ਲਿਆ? ਹਾਂਜੀ, ਪੰਜਾਬ ਬਸ ਠੀਕ ਠਾਕ ਹੈ। ਟਰੱਕ ਚਲਾਉਂਦੇ ਸੀ, ਐਕਸੀਡੈਂਟ ਹੋਇਆ ਰਾਤ ਪਤਾ ਲੱਗਾ। ਕਿਵੇਂ ਕੀ ਹੋਇਆ ਐਕਸੀਡੈਂਟ? ਕਿਵੇਂ ਪਤਾ ਲੱਗਾ ਕਿਵੇਂ ਐਕਸੀਡੈਂਟ ਹੋਇਆ? ਐਕਸੀਡੈਂਟ ਸਾਡੇ ਉੱਥੇ ਮੁੰਡਿਆਂ ਨਾਲ ਫੋਨ ਕੀਤਾ, ਕੋਈ ਸੁੱਤਾ ਸੀਗਾ ਦੂਸਰੀ ਸਾਈਡ ਦਾ ਡਰਾਈਵਰ, ਉਹਨਾਂ ਆਣ ਕੇ ਟੱਪ ਕੇ ਤੇ ਇੱਕਦਮ ਟਰਾਲਾ ਆ ਗਿਆ, ਜਾ ਕੇ ਵਿੱਚ ਵੱਜੇ। ਅਮਰੀਕਾ 'ਚ ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ? ਇਹ ਮੇਰੇ ਖਿਆਲ ਜਾਂ ਇਹਦੇ ਵਿੱਚ ਹੋਇਆ, ਇਹਦੇ ਨਾਂ ਦਾ ਨਹੀਂ ਪਤਾ ਹੈਗਾ। ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਵਿੱਚ ਕੌਣ ਕੌਣ? ਪਰਿਵਾਰ ਵਿੱਚ ਉਹਦੇ ਮੰਮੀ ਡੈਡੀ ਆ, 3 ਭੈਣਾਂ। 3 ਭੈਣਾਂ ਦਾ ਇਕਲੌਤਾ ਭਰਾ? ਇਕਲੌਤਾ। ਪਿਤਾ ਕੀ ਕੰਮ ਕਰਦੇ? ਖੇਤੀ ਕਰਦੇ। ਇੱਕ ਘਰ ਦੀ ਹਾਲਤ ਕਿਹੋ ਜਿਹੀ? ਬਹੁਤ ਮਾੜੀ ਹੋਈ। ਇਸ ਤੋਂ ਬਾਅਦ ਪਰਿਵਾਰ ਦੀ ਗਰੀਬੀ ਦੂਰ ਕਰਨ ਲਈ ਵਿਦੇਸ਼ ਗਿਆ ਸੀ। ਵਿਦੇਸ਼ ਵਿੱਚ ਸਰਕਾਰ ਤੋਂ ਕੀ ਮੰਗ ਕਰਨੀ ਚਾਹੁੰਦੇ ਨੇ? ਸਰਕਾਰ ਤੋਂ ਇਹ ਕੰਮ ਮੰਗ ਕਰਦੇ, ਇੱਕ ਤਾਂ ਉਹਦੀ ਡੈਡ ਬੋਡੀ ਭਾਰਤ ਲਿਆਂਦੀ ਜਾਵੇ, ਇੱਕ ਕੋਈ ਬਣਦਾ ਸਰਕਾਰ ਜੋ ਵੀ ਇਹਨਾਂ ਨੂੰ ਦੇਵੇ, ਵੱਧ ਤੋਂ ਵੱਧ ਮਦਦ ਕਰੇ ਸਰਕਾਰ। ਇਹ ਕੈਲੀਫੋਰਨੀਆ ਤੋਂ ਨਿਊ ਮੈਕਸੀਕੋ ਨੂੰ ਜਾ ਰਹੇ ਸੀਗੇ ਜੀ। ਰਸਤੇ 'ਚ ਇੱਕ ਟਰਾਲਾ ਦੂਸਰੇ ਪਾਸੇ ਰੋਡ ਤੋਂ ਕ੍ਰੋਸ ਕਰਕੇ ਡਿਵਾਈਡਰ ਟੱਪ ਕੇ ਇਹਨਾਂ ਦੀ ਗੱਡੀ ਨਾਲ ਜਾ ਟਕਰਾਇਆ। ਜਿਹਨਾਂ ਕਰਕੇ ਬਹੁਤ ਵੈਰੀ ਬੈਡ ਐਕਸੀਡੈਂਟ ਹੋਇਆ, ਜਿਹਦੀ ਵਜ੍ਹਾ ਨਾਲ ਇੱਥੋਂ ਟੇਰਕਿਆਣੇ ਦੇ ਜਿਹੜੇ 2 ਬੱਚੇ ਸੀਗੇ, ਦੋਨਾਂ ਦੀ ਏਜ ਤਕਰੀਬਨ 22 ਤੋਂ 23 ਸਾਲ ਦੇ ਵਿੱਚ ਸੀਗੇ। ਦੋਨੇ ਐਟ ਦਾ ਸਪੌਟ ਮੌਕੇ ਤੇ ਦੋਨਾਂ ਦੀ ਡੈਥ ਹੋ ਗਈ। ਪਰਿਵਾਰ ਨੂੰ ਕਿਵੇਂ ਪਤਾ ਲੱਗਾ ਜੀ? ਪਰਿਵਾਰ ਨੂੰ ਉਹਨਾਂ ਦੇ ਇੱਕ ਦੋਸਤ ਨੇ ਫੋਨ ਕੀਤਾ ਤੇ ਪਰਿਵਾਰ ਨੂੰ ਜਦੋਂ ਲੱਗਾ ਫਿਕਰ ਵੀ ਫੋਨ ਨਹੀਂ ਚੱਕ ਰਿਹਾ, ਫਿਰ ਉਹਨਾਂ ਦਾ ਕੰਟੈਕਟ ਵਗੈਰਾ ਕੀਤੇ ਸਾਰਿਆਂ ਨੇ, ਤੇ ਫਿਰ ਉਹ ਦੱਸਿਆ ਵੀ ਨਹੀਂ, ਹੀ ਹੈਵ ਨੋ ਮੋਰ, ਹੀ ਹੈਜ਼ ਗੋਨ। ਕਿੰਨਾ ਕੁ ਸਮਾਂ ਹੋ ਗਿਆ ਸੀ? 1.5 ਸਾਲ ਹੋਇਆ ਜੀ। ਹਾਂਜੀ। ਤੇ ਪੰਜਾਬ ਤੇ ਗੱਲ ਕਰੀ ਤੇ ਫਾਦਰ ਸਾਹਿਬ ਕੀ ਕਰਦੇ? ਖੇਤੀਬਾੜੀ ਕਰਦੇ ਆ ਜੀ। ਤੇ ਘਰ ਦੀ ਹਾਲਤ ਕਿਹੋ ਜਿਹੀ ਹੈ ਤੇ ਪਰਿਵਾਰ 'ਚ ਕੌਣ ਕੌਣ ਹੈ? ਪਰਿਵਾਰ 'ਚ ਇੱਕ ਉਹਨਾਂ ਦੀ ਸਿਸਟਰ ਉਹ ਵਿਆਹੀ ਹੈ ਛੋਟੀ, ਤੇ ਦੂਸਰੇ ਉਹਨਾਂ ਦੇ ਗ੍ਰੈਂਡਫਾਦਰ ਹੈਗੇ ਸਿਮਰਨਜੀਤ ਸਿੰਘ ਦੇ। ਬੀਤੇ ਹਫ਼ਤੇ ਕੈਨੇਡਾ ਦੇ ਹੈਲਥ ਮਿਨਿਸਟਰ ਮਾਰਕ ਹਾਲੈਂਡ ਨੇ ਫਾਰਮਾਕੇਅਰ ਬਿੱਲ ਹਾਊਸ ਆਫ ਕਾਮਨਸ ਦੇ ਵਿੱਚ ਪੇਸ਼ ਕਰ ਦਿੱਤਾ ਸੀ ਅਤੇ ਇਸ ਦੇ ਪਾਸ ਹੋਣ ਮਗਰੋਂ ਮੁਲਕ ਦੇ ਲੋਕਾਂ ਨੂੰ ਡਾਕਟਰ ਦੀ ਪਰਚੀ ਉੱਤੇ ਲਿਖੀਆਂ ਦਵਾਈਆਂ ਘੱਟ ਰੇਟ ਉੱਤੇ ਮਿਲਣੀਆਂ ਸ਼ੁਰੂ ਹੋ ਜਾਣਗੀਆਂ। ਸਿਰਫ ਇੰਨਾ ਹੀ ਨਹੀਂ, ਬਿੱਲ ਦੇ ਵਿੱਚ ਡਾਇਬੀਟੀਜ਼ ਅਤੇ ਬਰਥ ਕੰਟਰੋਲ ਪਿਲਜ਼ ਮੁਫਤ ਦੇਣ ਦੀ ਤਜਵੀਜ਼ ਵੀ ਰੱਖੀ ਗਈ ਹੈ। ਇਸ ਸੰਬੰਧ ਵਿੱਚ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਟੋਰਾਂਟੋ ਵਿੱਚ ਨਿਊਜ਼ ਕਾਨਫਰੰਸ ਕੀਤੀ ਗਈ, ਜਿੱਥੇ ਉਹਨਾਂ ਆਪਣੀ ਸਰਕਾਰ ਦੇ ਹਾਲ ਹੀ ਦੇ ਵਿੱਚ ਪੇਸ਼ ਕੀਤੇ ਫਾਰਮਾਕੇਅਰ ਕਾਨੂੰਨ ਨੂੰ ਉਜਾਗਰ ਕੀਤਾ ਤੇ ਉਹਨਾਂ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਉਹਨਾਂ ਦੇ ਫਾਰਮਾਕੇਅਰ ਯੋਜਨਾ ਦੇ
ਪਹਿਲੇ ਪੜਾਅ ਤਹਿਤ ਬਰਥ ਕੰਟਰੋਲ ਪਿਲਸ ਮੁਫਤ ਮਿਲਣੀਆਂ ਸ਼ੁਰੂ ਹੋ ਜਾਣਗੀਆਂ ਅਤੇ ਸ਼ੂਗਰ ਦੀਆਂ ਦਵਾਈਆਂ ਵੀ ਹੁਣ ਮੁਫਤ ਵਿੱਚ ਮਿਲਿਆ ਕਰਨਗੀਆਂ। ਟਰੂਡੋ ਨੇ ਕਿਹਾ ਹੈ ਕਿ ਕਿਉਂਕਿ ਅਸੀਂ ਜਾਣਦੇ ਹਾਂ ਕਿ ਡਾਇਬੀਟੀਜ਼ ਲੱਖਾਂ ਕੈਨੇਡੀਅਨਸ ਦੇ ਲਈ ਇੱਕ ਵੱਡੀ ਸਮੱਸਿਆ ਹੈ, ਇਸ ਲਈ ਅਸੀਂ ਇਸ ਦੇ ਵਿੱਚ ਇਸ ਨੂੰ ਸ਼ਾਮਲ ਕੀਤਾ ਹੈ। Have power over their path, whatever their path is, and not have cost be a barrier to that. We know that affordability of prescription contraception is a real issue in this time of squeezed budgets on just about everything, and being there for women right across the country with this is something this government is committed to, and we're going to roll up our sleeves with the provinces. We're actually basing our approach on the BC model that led on this, but there's lots of work to do to make sure that everyone gets the right coverage right across the country. And on the eve of International Women's Day, I'm so glad to be here to make this point that women's health is health for everyone, and making sure we build a strong society where affordability challenges don't get in the way of the really important family planning that is every woman's right in this country. Second, we're moving forward on diabetes medications, because we know that it's a huge issue faced by millions of Canadians, but diabetes is also a situation in which far too many people are having to make choices between putting groceries on the table or paying rent or paying for their medication. And when they miss medication, not only does it lead to much worse health outcomes for them and quality of life issues, but it ends up costing our medical system much more in serious consequences. So moving forward on pharmacare for contraceptives and diabetes medications just makes sense in terms of not just being there for Canadians and making sure they have all the opportunities to succeed and have great fulfilled lives, but also countering the affordability challenges that we know Canadians are facing right across the country. ਕਿਸਾਨੀ ਮਸਲਿਆਂ ਦੇ ਹੱਲ ਨੂੰ ਲੈ ਕੇ ਪੂਰੇ ਦੇਸ਼ ਅੰਦਰ ਲੋਕਾਂ ਦੇ ਵੱਲੋਂ ਆਵਾਜ਼ ਚੁੱਕੀ ਜਾ ਰਹੀ ਹੈ। ਉੱਥੇ ਵਿਦੇਸ਼ਾਂ ਅੰਦਰ ਵੀ ਕਿਸਾਨਾਂ ਦੇ ਹੱਕ ਵਿੱਚ ਲੋਕ ਨਿੱਤਰਦੇ ਨਜ਼ਰ ਆ ਰਹੇ ਨੇ। ਕੈਨੇਡਾ ਦੇ ਬਰੈਂਪਟਨ ਸ਼ਹਿਰ ਵਿੱਚ ਸਥਾਨਕ ਸਕੂਲ ਦੇ ਵਿਦਿਆਰਥੀਆਂ ਅਤੇ ਕਮਿਊਨਿਟੀ ਦੇ ਲੋਕਾਂ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ। ਲੋਕਾਂ ਨੇ ਕੇਂਦਰ ਸਰਕਾਰ ਦੇ ਹੁਕਮਾਂ ਉੱਤੇ ਕਿਸਾਨਾਂ ਉੱਪਰ ਕੀਤੇ ਜਾ ਰਹੇ ਜ਼ੁਲਮ ਦੀ ਜੰਮ ਕੇ ਨਿੰਦਿਆ ਵੀ ਕੀਤੀ। ਉਹਨਾਂ ਕਿਹਾ ਹੈ ਕਿ ਮੋਦੀ ਸਰਕਾਰ ਲੋਕਾਂ ਦੇ ਹੱਕਾਂ ਉੱਤੇ ਡਾਕੇ ਮਾਰ ਰਹੀ ਹੈ। अन्नदाते उत्ते तशद्दद करके उन्हां दी आवाज़ नूं दबाया जा रहा है। प्रदर्शनकारियों ने कहा है कि पूरा देश अते विदेशों में बैठे लोग भी किसानां दे नाल ने, उन्हां दीआं मंगां मन्नण तक वो संघर्ष करते रहणगे। ਤਾਂ ਪਹਿਲੇ ਮੈਂ ਹੀ ਸੋਚਿਆ ਸੀ ਆਈਡੀਆ ਬਾਰੇ, ਐਂਡ ਦੈਨ ਕੀ ਕਹਿੰਦੇ ਆ, ਮੈਂ ਆਪਣੇ ਸਾਡਾ ਜਿਹੜਾ ਪੈਲਸਤੀਨ ਵਾਲਾ ਹੋਇਆ ਸੀ, ਅਸੀਂ ਉਹਨੂੰ ਪੁੱਛਿਆ, ਜਿਨ੍ਹਾਂ ਨੇ ਉਹਨਾਂ ਨੇ ਹੋਸਟ ਕੀਤਾ ਸੀ, ਉਹਨੂੰ ਪੁੱਛਿਆ ਕਿੱਦਾਂ ਕਰਨਾ। ਫਿਰ ਇੱਕ ਪ੍ਰੈਸ ਰਿਲੀਜ਼ ਬਣਾਇਆ, ਸਾਰਾ ਕੁਝ ਬਣਾਇਆ, ਸਾਰਾ ਕੁਝ ਸੋਚਿਆ, ਫਿਰ ਪ੍ਰਿੰਸੀਪਲ ਤੋਂ ਪਰਮਿਸ਼ਨ ਲਿੱਤੀ, ਫਿਰ ਬੋਰਡ ਤੋਂ ਪਰਮਿਸ਼ਨ ਲਿੱਤੀ। ਬਟ ਇਹ ਸਕੂਲ ਨਾਲ ਰਿਲੇਟਡ ਨਹੀਂ ਹੈ, ਇਕੱਲੇ ਸਟੂਡੈਂਟਸ ਕਰਦੇ ਪਏ ਨੇ, ਅਤੇ ਖਾਲਿਸਤਾਨ ਲਈ ਵੀ ਕੋਈ ਰਿਲੇਸ਼ਨ ਨਹੀਂ ਹੈਗਾ, ਬਸ ਸਟੂਡੈਂਟਸ ਦਾ ਰੇਜ਼ ਕਰਨਾ ਚਾਹੁੰਦੇ ਅਵੇਅਰਨੈਸ। ਇੱਥੇ ਹੈ ਨਾ ਬਹੁਤ ਜ਼ਿਆਦਾ ਘੱਟ ਆ ਇਹ ਅਵੇਅਰਨੈਸ, ਲਾਈਕ ਨੋ ਵਨ ਨੋਜ਼ ਵਾਟਸ ਹੈਪਨਿੰਗ ਇਨ ਪੰਜਾਬ ਰਾਈਟ। ਆਪਾਂ ਸਕੂਲੇ ਵੀ ਦੱਸਿਆ ਸੀਗਾ, ਕਿਸੇ ਨੂੰ ਪਤਾ ਹੀ ਨਹੀਂ ਸੀਗਾ ਵੀ ਕੀ ਹੋਈ ਜਾਂਦਾ, ਤਾਂ ਹੀ ਕਰਕੇ ਆਪਾਂ ਸੋਚਿਆ ਵਾ ਸਕੂਲ ਸਟੂਡੈਂਟਸ ਨੇ ਵੀ ਆਪਾਂ ਸਾਰਿਆਂ ਨੂੰ ਪਤਾ ਲਗਾਉਣਾ ਵੀ ਉੱਥੇ ਕੀ ਹੋਈ ਜਾਂਦਾ। ਪਰ ਤੁਸੀਂ ਤਾਂ ਕੈਨੇਡੀਅਨ ਸਿਟੀਜ਼ਨ ਹੋ, ਤੁਹਾਨੂੰ ਇੰਡੀਆ ਦੇ ਨਾਲ ਕੀ ਲੈਣਾ ਦੇਣਾ? ਕਿਉਂਕਿ ਆਪਣਾ ਆਹ ਜਿਹੜੇ ਬੰਨੇ ਹੋਏ ਆਪਾਂ ਸਿਰ 'ਤੇ ਬੰਨੇ, ਆਪਾਂ ਪੰਜਾਬ ਤੋਂ ਆਏ ਹਾਂ ਨਾ, ਸਾਰੇ ਇੱਥੇ ਸਿੱਖ ਸਾਰੇ ਪੰਜਾਬ, ਅਤੇ ਆਪਾਂ ਆਬਵੀਅਸਲੀ ਇਹ ਨਾਲੇ ਆਪਣਾ ਹੋਈ ਜਾਂਦਾ ਨਾ, ਆਪਣੇ ਨਾਲ ਹੋਈ ਜਾਂਦਾ ਇਹ ਇਸ਼ੂ, and it's an issue that's happening in Punjab, and it doesn't affect us here, but it affects us there, and that's our generations, that's where we were raised, and it affects us still. ਦੇਖੋ, ਜਦੋਂ ਅਸੀਂ ਆਪਣੀਆਂ ਜੜ੍ਹਾਂ ਨਾਲ ਜੁੜੇ ਹੁੰਦੇ ਆ, ਉਦੋਂ ਜਦੋਂ ਅਸੀਂ ਘਰ ਦੇ ਵਿੱਚ ਸਾਡੇ ਮਾਂ ਪਿਓ ਨੇ, ਸਾਡੇ ਬਜ਼ੁਰਗ ਨੇ, ਉਹ ਡੀਲ ਕਰਦੇ ਇਹਨਾਂ ਚੀਜ਼ਾਂ ਦੇ ਨਾਲ, ਉਹ ਪਿਛੋਕੜ ਦੱਸਦੇ ਆ। ਅਸੀਂ ਕੰਮਾਂ 'ਤੇ ਹੁੰਦੇ ਹਾਂ, ਪਰ ਦਾਦਾ ਦਾਦੀ ਉਹਨਾਂ ਨੂੰ ਸਪੋਰਟ ਕਰਨ ਵਾਸਤੇ ਪਿਛਲੀਆਂ ਚੀਜ਼ਾਂ ਦੱਸਦੇ ਰਹਿੰਦੇ। ਇੱਥੋਂ ਦੀਆਂ ਪ੍ਰੋਬਲਮਸ ਵੀ ਮੈਟਰ ਕਰਦੀਆਂ ਨੇ, ਪਰ ਜਿਹੜੀਆਂ ਸਾਡੀਆਂ ਜੜ੍ਹਾਂ ਨੇ ਉਹਨਾਂ ਦੇ ਨਾਲ ਜੁੜੇ ਰਹਿਣ ਵਾਸਤੇ ਬੱਚਿਆਂ ਨੂੰ ਇੱਦਾਂ ਦੀਆਂ ਚੀਜ਼ਾਂ ਦੇ ਵਿੱਚ ਪਾਰਟੀਸਪੇਟ ਕਰਨਾ ਚਾਹੀਦਾ। ਕੈਨੇਡਾ ਦੇ ਵਿੱਚ ਵੀ ਆਏ ਦਿਨ ਕੋਈ ਨਾ ਕੋਈ ਜ਼ੁਲਮ ਨਾਲ ਜੁੜੀ ਵਾਰਦਾਤ ਦੀ ਖਬਰ ਸਾਹਮਣੇ ਆ ਹੀ ਜਾਂਦੀ ਹੈ। ਕੈਨੇਡਾ ਦੀ ਰਾਜਧਾਨੀ ਓਟਵਾ ਦੇ ਵਿੱਚ ਹੁਣ ਸ਼ੂਰੇਬਾਜ਼ੀ ਦੀ ਘਟਨਾ ਵਾਪਰੀ ਹੈ, ਜਿਸ ਦੇ ਵਿੱਚ 6 ਲੋਕਾਂ ਦੀ ਮੌਤ ਹੋਈ ਹੈ। ਓਟਵਾ ਪੁਲਿਸ ਨੇ ਇੱਕ 19 ਸਾਲਾ ਸ਼੍ਰੀਲੰਕਾ ਦੇ ਵਿਦਿਆਰਥੀ ਨੂੰ ਆਪਣੇ ਕਮਰੇ ਦੇ 6 ਸਾਥੀਆਂ ਦਾ ਚਾਕੂ ਮਾਰ ਕੇ ਕਤਲ ਕਰਨ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਹੈ। ਸ਼੍ਰੀਲੰਕਾ ਦੇ ਇੱਕ ਪਰਿਵਾਰ ਦੇ 4 ਬੱਚੇ ਵੀ ਮਰਨ ਵਾਲਿਆਂ ਵਿੱਚ ਸ਼ਾਮਲ ਨੇ।
ਓਟਵਾ ਦੇ ਪੁਲਿਸ ਮੁਖੀ ਐਰਿਕ ਸਟਬਸ ਨੇ ਕਿਹਾ ਹੈ ਕਿ ਦੋਸ਼ੀ, ਜਿਸ ਦੀ ਪਹਿਚਾਣ ਜ਼ੁਏਸਾ ਵਜੋਂ ਹੋਈ ਹੈ, ਉਸਨੇ ਲੋਕਾਂ ਉਤੇ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕੀਤਾ। ਉਸ ਉਤੇ ਪਹਿਲੇ ਦਰਜੇ ਦੇ ਕਤਲ ਦੇ 6 ਅਤੇ ਕਤਲ ਦੀ ਕੋਸ਼ਿਸ਼ ਦੇ ਇੱਕ ਮਾਮਲੇ ਦਾ ਦੋਸ਼ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਮ੍ਰਿਤਕ ਸ਼੍ਰੀਲੰਕਾ ਦੇ ਨਾਗਰਿਕ ਸਨ ਜੋ ਹਾਲ ਹੀ ਦੇ ਵਿੱਚ ਕੈਨੇਡਾ ਆਏ ਸਨ। ਇਸ ਹਾਦਸੇ ਵਿੱਚ 4 ਬੱਚੇ ਵੀ ਮਾਰੇ ਗਏ ਅਤੇ ਨਾਲ ਹੀ ਇੱਕ 40 ਸਾਲਾ ਵਿਅਕਤੀ ਜੋ ਕਿ ਪਰਿਵਾਰ ਦਾ ਇੱਕ ਜਾਣਕਾਰ ਸੀ, ਉਸ ਦੀ ਵੀ ਮੌਤ ਹੋਈ ਹੈ। This afternoon, we will be providing an update on a tragic act of violence in Barrhaven that has left 6 people deceased, including 4 young children, as well as 1 injured male. Before I continue, I want to acknowledge that this has been a very difficult, complex, and active investigation. Some of the details we will share today are disturbing. Here's what we can tell you. At about 10:52 yesterday evening, the Ottawa Police Service received 2 911 calls from the Berrigan Drive area reporting a suspicious incident where a male was yelling and asking people to call 911. Our team was immediately dispatched, and the first officer arrived on scene minutes later. As multiple units began to arrive, officers identified a suspect who was quickly arrested without incident. Paramedics were also called and were arriving. Officers entered the home to check on the safety of those inside, and that is where they began to discover the 6 victims, the youngest of which is less than 3 months old. The family are newcomers to Canada and are originally from Sri Lanka. We have been working to advise the families of the deceased, many of whom are overseas. The father and husband of the victims was found at the scene and was injured. He was taken to hospital where he is in serious but stable condition. The deceased are 35-year-old Darshani Bombar Ekanaike. She is the mother of the children. Their 7-year-old son, Anuka Wikrama Singh. Their 4-year-old daughter, Ashwini. Their 2-year-old daughter, Rinayana. And their 2.5-month-old daughter, Kelly. Also found deceased is 40-year-old Americone Gamini Americone, who is an acquaintance of the family who has been living at the home. ਕੈਨੇਡਾ ਦੇ ਵਿੱਚ ਘਰ ਖਰੀਦਣਾ ਅਤੇ ਬਣਾਉਣਾ ਮਹਿੰਗਾ ਹੋਣ ਜਾ ਰਿਹਾ ਹੈ। ਹਾਲ ਹੀ ਦੇ ਵਿੱਚ ਕੈਨੇਡਾ ਵਿੱਚ ਘਰਾਂ ਦਾ ਬੀਮਾ 8% ਤੱਕ ਮਹਿੰਗਾ ਹੋ ਗਿਆ ਹੈ ਅਤੇ ਮੌਜੂਦਾ ਸਾਲ ਦੌਰਾਨ ਹੋਰ ਵਾਧਾ ਹੋਣ ਦਾ ਵੀ ਖਦਸ਼ਾ ਹੈ। ਸਸਕੈਚੁਅਨ ਅਤੇ ਮੈਨੀਟੋਬਾ ਵਰਗੇ ਰਾਜਾਂ ਦੇ ਵਿੱਚ ਵਾਧਾ ਦਰ 12% ਦਰਜ ਕੀਤੀ ਗਈ ਹੈ, ਜਦਕਿ ਓਨਟਾਰੀਓ ਦੇ ਵਿੱਚ 6% ਅਤੇ BC ਵਿੱਚ 7.5% ਵਾਧਾ ਹੋਣ ਦੀ ਰਿਪੋਰਟ ਹੈ। ਮਾਹਿਰਾਂ ਦੇ ਮੁਤਾਬਕ 2023 ਦੌਰਾਨ ਮੌਸਮ ਦੀ ਮਾਰ ਕਾਰਨ ਬੀਮੇ ਅਧੀਨ ਜ਼ਮੀਨ ਜਾਇਦਾਦਾਂ ਦਾ $3 ਅਰਬ ਤੋਂ ਵੱਧ ਨੁਕਸਾਨ ਹੋਇਆ ਹੈ ਅਤੇ ਇਸੇ ਕਰਕੇ ਹੀ ਪ੍ਰੀਮੀਅਮ ਦੀ ਰਕਮ ਤੇਜ਼ੀ ਨਾਲ ਵੱਧ ਗਈ ਹੈ, ਜਿਸ ਕਰਕੇ ਇਸ ਸਾਲ ਕੈਨੇਡੀਅਨਜ਼ ਨੂੰ ਘਰ ਦੇ ਬੀਮੇ ਦਾ ਪ੍ਰੀਮੀਅਮ ਅਦਾ ਕਰਦਿਆਂ 12% ਵੱਧ ਰਕਮ ਦੇਣੀ ਹੋਵੇਗੀ। Prices were already there and there is a lot of hue and cry ਚੱਲ ਰਹੀ ਸੀ ਕਿ ਪ੍ਰਾਈਸਿਸ ਉਹ ਤੋਂ ਉੱਪਰ ਹੈਗੀਆਂ, ਖਾਸ ਕਰ ਗਰੋਸਰੀ ਦੀਆਂ, ਤੇ ਜਿਹੜੇ ਹੋਲਸੇਲ ਇੰਡੈਕਸ ਹੈਗਾ ਉਹ ਵੀ ਥੱਲੇ ਆਇਆ ਹੈਗਾ। ਈਵਨ ਅਮਰੀਕਾ ਦੇ ਵਿੱਚ ਜਿਹੜਾ ਹੋਲਸੇਲ ਪ੍ਰਾਈਸ ਇੰਡੈਕਸ ਹੈ ਦੈਟ ਕੇਮ ਡਾਊਨ। ਅਮਰੀਕਾ ਇਨਫਲੇਸ਼ਨ ਉੱਪਰ ਗਈ ਸੀਗੀ, ਪਰ ਜਿਹੜਾ ਹੋਲਸੇਲ ਪ੍ਰਾਈਸ ਇੰਡੈਕਸ ਆਇਆ ਉਹ ਨੀਚੇ ਆਇਆ। ਐਂਡ ਕੈਨੇਡਾ ਬੀਇੰਗ ਏ ਇੰਪੋਰਟਰ ਆਫ ਦਾ ਕੀ ਦਾ ਸਾਰੇ ਗੁੱਡਸ ਦੇ ਉਹਦਾ ਇਫੈਕਟ ਪੈਣਾ ਹੀ ਪੈਣਾ ਸੀਗਾ। ਸੋ ਇੱਥੇ ਜਿਹੜਾ ਇਨਫਲੇਸ਼ਨ ਕੋਰ ਇਨਫਲੇਸ਼ਨ ਰੇਟ ਘੱਟ ਆਇਆ 2.9 ਆਇਆ ਹੈਗਾ, ਜਦ ਵੀ ਐਕਸਪੈਕਟ ਆਈ ਥਿੰਕ 3.3 ਕਰ ਰਹੇ ਸੀਗੇ। ਸੋ ਵਿਚ ਇਜ਼ ਗੁੱਡ ਫਾਰ ਦਾ ਜਿਹੜੇ ਕੰਜ਼ਿਊਮਰ ਲਈ ਚੰਗੀ ਗੱਲ ਹੈਗੀ ਆ। ਬਟ ਇਹਦੇ ਨਾਲ ਤੁਹਾਨੂੰ ਕੀ ਹੋਏਗਾ, ਜਦੋਂ ਇਨਫਲੇਸ਼ਨ ਰੇਟ ਘੱਟ ਆਏਗਾ ਦੇਰ ਇਜ਼ ਅ ਪ੍ਰੋਬੇਬਿਲਿਟੀ ਫੈਕਟਰ ਕਿ ਇੰਟਰਸਟ ਰੇਟ ਘੱਟ ਹੋਣ ਦੇ ਲਈ ਇੱਕ ਲਾਈਨ ਚੱਲ ਪਈ ਹੈ। ਯੈਸ ਦੇਰ ਇਜ਼ ਅ ਸਟੈਪ ਟੂਵਰਡਸ ਦੈਟ ਵਨ। ਜਿਹੜੇ ਫੂਡ ਦੀਆਂ ਪ੍ਰਾਈਸਿਸ ਸੀਗੀਆਂ ਉਹ ਵੀ ਥੋੜ੍ਹੀਆਂ ਕੀ 3.2% ਆਈਆਂ ਹੈਗੀਆਂ ਵਾ। ਬਾਕੀ ਮੇਨ ਤੇ ਗੈਸ ਦੀ ਪ੍ਰਾਈਸਿਸ ਡੈਫੀਨਿਟਲੀ ਘੱਟ ਸੀਗੀਆਂ, ਕਿਉਂਕਿ ਗੈਸ ਦੇ ਵਿੱਚ ਗੌਰਮੈਂਟ ਅੰਟੈਰੀਓ ਗੌਰਮੈਂਟ ਨੇ ਵੀ ਟੈਕਸ ਘਟਾਏ ਹੋਏ ਹੈਗੇ ਨੇ। ਮੇਨ ਤਾਂ ਜਿਵੇਂ ਮੈਂ ਅੱਗੇ ਵੀ ਗੱਲ ਕੀਤੀ ਕਿ ਹੋਲਸੇਲ ਜਿਹੜੀ ਪ੍ਰਾਈਸਿਸ ਇੰਡੈਕਸ US 'ਚ ਘਟਿਆ ਹੈਗਾ। ਆਈ ਥਿੰਕ ਦੈਟ ਇਜ਼ ਦਾ ਮੇਨ ਰੀਜ਼ਨ ਫਾਰ ਜਿਹੜੇ ਇੱਥੇ ਇਨਫਲੇਸ਼ਨ ਰੇਟ ਘਟਿਆ, ਕਿਉਂਕਿ ਜਿਹੜੀ ਚੀਜ਼ ਹੋਲਸੇਲ 'ਚ ਘੱਟ ਆਉਂਦੀ ਪਈ ਹੈਗੀ ਹੈ, ਸਸਤੀ ਮਿਲਦੀ ਪਈ ਹੈ, ਤੇ ਰਿਟੇਲਰ ਨੂੰ ਵੀ ਰਿਟੇਲ ਵੀ ਬੰਦਾ ਸਸਤੀ ਕਰੇਗਾ। ਦੈਟ ਇਜ਼ ਦਾ ਮੇਨ ਰੀਜ਼ਨ ਇਹਦੇ ਵਿੱਚੋਂ ਘਟੀ ਹੈਗੀ ਆ। ਅਮਰੀਕਾ ਦੇ ਵਿੱਚ ਜਿਹੜਾ ਕੋਰ ਇਨਫਲੇਸ਼ਨ ਜਿਵੇਂ ਅੱਗੇ ਗੱਲ ਕੀਤੀ ਕਿ ਵਧਿਆ ਸੀਗਾ। ਜਾਂਦੇ ਇੱਕ ਵਾਰ ਫਿਰ ਤੋਂ ਨਜ਼ਰ ਮਾਰ ਲੈਂਦੇ ਹਾਂ ਹੈਡਲਾਈਨਸ ਉੱਤੇ। ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਨੇ ਸਟੇਟ ਆਫ ਦੀ ਯੂਨੀਅਨ ਸੰਬੋਧਨ ਦੇ ਵਿੱਚ ਟਰੰਪ ਉੱਤੇ ਸਾਧੇ ਨਿਸ਼ਾਨੇ। ਡੋਨਾਲਡ ਟਰੰਪ ਨੂੰ ਲੋਕਤੰਤਰ ਦੇ ਲਈ ਦੱਸਿਆ ਖਤਰਨਾਕ।
ਸਵੀਡਨ ਬਣਿਆ ਨਾਟੋ ਦਾ 32ਵਾਂ ਮੈਂਬਰ ਦੇਸ਼। ਅਮਰੀਕੀ ਵਿਦੇਸ਼ ਮੰਤਰੀ ਐਂਟਨੀ ਬਲਿੰਕਨ ਦੇ ਵੱਲੋਂ ਕੀਤਾ ਗਿਆ ਐਲਾਨ। ਇਸ ਮਗਰੋਂ ਹੁਣ ਰੂਸ ਦੇ ਨਾਲ ਵੱਧ ਸਕਦਾ ਹੈ ਤਣਾਅ। ਅਮਰੀਕਾ ਦੇ ਵਿੱਚ ਵਾਪਰਿਆ ਭਿਆਨਕ ਸੜਕ ਹਾਦਸਾ। ਟਰਾਲੇ ਦੀ ਟੱਕਰ ਦੌਰਾਨ ਹੁਸ਼ਿਆਰਪੁਰ ਦੇ ਹਲਕਾ ਦਸੂਹਾ ਦੇ ਇੱਕੋ ਪਿੰਡ ਦੇ 2 ਨੌਜਵਾਨਾਂ ਦੀ ਹੋਈ ਮੌਤ। ਕੈਨੇਡਾ ਦੇ ਵਿੱਚ ਕਿਸਾਨਾਂ ਦੇ ਹੱਕ ਦੇ ਵਿੱਚ ਜ਼ੋਰਦਾਰ ਨਾਅਰੇਬਾਜ਼ੀ। ਬੈਂਪਟਨ ਦੇ ਸਕੂਲ ਦੇ ਵਿਦਿਆਰਥੀਆਂ ਅਤੇ ਪੰਜਾਬੀਆਂ ਨੇ ਕੇਂਦਰ ਸਰਕਾਰ ਉੱਤੇ ਕੱਢੀ ਭੜਾਸ। ਸੋ ਫਿਲਹਾਲ ਦੇ ਲਈ ਨਾਰਥ ਅਮਰੀਕਾ ਨਿਊਜ਼ ਦੇ ਵਿੱਚ ਇੰਨਾ ਹੀ। ਤੇ ਹੁਣ ਮੈਨੂੰ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ।